ਪਿਛੋਂ ਸੁਣਾ ਦਾ ਮੈਨੂੰ ਅੱਜ ਮੇਰੇ ਚੌਂਕੀ ਇੰਚਾਰਜ ਰਮੇਸ਼ ਕੁਮਾਰ ਦੀ ਫੋਨ ਆਇਆ ਵੀ ਇੱਕ ਐਕਸੀਡੈਂਟ ਆਪਣਾ ਹਾਈਵੇ ਨੈਸ਼ਨਲ ਚੌਧਰਪੁਰਾ ਮੋੜ 'ਤੇ ਹੋਇਆ ਅਤੇ ਤੁਸੀਂ ਆਓ। ਮੈਂ ਮੌਕੇ 'ਤੇ ਗਿਆ ਹਾਂ, ਦੇਖਿਆ, ਮੈਨੂੰ ਪਤਾ ਲੱਗਾ ਕਿ ਮਹਿਲਾ ਆਰਮੀ ਅਫਸਰ ਆਪਣਾ ਪਠਾਨਕੋਟ ਤੋਂ ਏਅਰਪੋਰਟ 'ਤੇ ਆਪਣੇ ਵਾਪਸ ਪਿੰਡ ਜਾ ਰਹੀ ਸੀ, ਨਾਲ ਉਹਦਾ ਬੇਟਾ ਸੀ, ਇੱਥੇ ਟਰੱਕ ਖੜ੍ਹਾ ਸੀ, ਉਸ ਦੇ ਵਿੱਚ ਜਿਹੜੀ ਆ ਆਪਣਾ ਆਰਮੀ ਅਫਸਰ ਉਹ ਵੱਜਣ ਦੇ ਕਾਰਨ ਉਹਦੀ ਜਿਹੜੀ ਆ ਮੌਕੇ 'ਤੇ ਹੀ ਡੈਥ ਹੋ ਗਈ ਆ, ਅਤੇ ਬੇਟੇ ਦੇ ਵੀ ਕੋਈ ਲੱਤ 'ਤੇ ਸੱਟ ਲੱਗੀ ਸੀ। ਹੁਣ ਉਹ ਡਰਾਈਵਰ ਗੱਡੀ ਜਿਹੜੀ ਭਜਾ ਕੇ ਲੈ ਗਿਆ ਸੀ, ਉਹਦੇ ਹੁਣ ਪਤਾ ਕਰਕੇ ਉਹਦੇ ਖਿਲਾਫ਼ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਰਹੇ। ਸਰ, ਜਿਹੜਾ ਬੱਚਾ ਘਾਇਲ ਹੋਇਆ ਵਾ ਇਸ ਐਕਸੀਡੈਂਟ ਦੇ ਵਿੱਚ, ਉਹਨੂੰ ਹੋਸਪਿਟਲ ਪਹੁੰਚਾਇਆ ਗਿਆ ਜੀ? ਹਾਂਜੀ ਹਾਂਜੀ, ਬਿਲਕੁਲ ਜੀ, ਗੁਰਦਾਸਪੁਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੇ ਪੀ ਐਮਰਜੈਂਸੀ ਮੈਡੀਕਲ ਆਫਿਸਰ ਸਿਵਲ ਹੋਸਪਿਟਲ ਗੁਰਦਾਸਪੁਰ ਤੋਂ ਗੱਲ ਕਰ ਰਿਹਾ। ਕੋਈ ਤਕਰੀਬਨ ਸਾਡੇ ਕੋਲ 1.5 ਘੰਟਾ ਪਹਿਲੇ ਇੱਕ ਐਕਸੀਡੈਂਟ ਆਇਆ ਸੀ, ਜਿਹਦੇ ਵਿੱਚ ਕੋਈ 7 ਸਾਲ ਦਾ ਬੱਚਾ ਸੀ ਅਰਚਿਤ ਨਾਮ ਦਾ, ਅਤੇ ਨਾਲ ਹੀ ਉਹਦੇ ਆਦਮੀ ਸੀ ਪੰਕਜ ਨਾਮ ਦਾ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ ਸੀ, ਜੋ ਸਾਡੇ ਕੋਲ ਜੇਰੇ ਇਲਾਜ ਹੈ। ਅਤੇ ਇੱਕ ਸਾਡੇ ਕੋਲ ਲੇਡੀ ਆਈ, ਲੇਡੀ ਬਰੋਡੇਡ ਆਈ ਹੈ, ਜਿਨ੍ਹਾਂ ਦਾ ਨਾਮ ਚਿਤਰਾ ਪਾਂਡੇ ਹੈ, ਜੋ ਕਿ ਆਰਮੀ 'ਚ ਮੇਜਰ ਸੀ। ਫਿਲਹਾਲ ਬੋਡੀ ਤਾਂ ਡੈੱਡ ਹੋਸ 'ਚ ਸ਼ਿਫਟ ਕਰ ਦਿੱਤੀ ਗਈ ਹੈ, ਅਤੇ ਜੋ ਬੱਚਾ ਅਤੇ ਜੋ ਉਹਦੇ ਨਾਲ ਆਦਮੀ ਹੈ, ਉਹਨਾਂ ਨੂੰ ਅਸੀਂ ਜੇਰੇ ਇਲਾਜ ਰੱਖਿਆ ਹੋਇਆ, ਉਹਨਾਂ ਦਾ ਇਲਾਜ ਚੱਲ ਰਿਹਾ। ਲੜਕੇ ਦੇ ਗਹਿਰੀਆਂ ਸੱਟਾਂ ਲੱਗੀਆਂ ਹੋਈਆਂ, 1-2 ਸੱਟਾਂ, ਸਸਪੈਕਟਡ ਫ੍ਰੈਕਚਰ ਵੀ ਹੈ, ਅਤੇ ਜੋ ਆਰਮੀ ਹੈ ਨਾਲ ਉਸਦੇ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ। ਜਿੰਨਾ ਕੁ ਮੈਨੂੰ ਪਤਾ ਲੱਗਾ, ਕੁਛ ਇਹ ਸੀ ਕਿ ਰੂਟ ਇਹਨਾਂ ਦਾ ਸ਼ਾਇਦ ਪਠਾਨਕੋਟ ਤੋਂ ਅੰਮ੍ਰਿਤਸਰ ਸੀ, ਅਤੇ ਸ਼ਾਇਦ ਏਅਰਪੋਰਟ ਹੀ ਜਾ ਰਹੇ ਸੀ। ਜਿੰਨਾ ਕੁ ਮੈਨੂੰ ਪਤਾ ਲੱਗਾ, ਉਹ ਕਹਿ ਰਹੇ ਹੈ ਕਿ ਸ਼ਾਇਦ ਟਰੱਕ ਨਾਲ ਇਹਨਾਂ ਦਾ ਕੋਲੀਜਨ ਹੋਇਆ। ਹਾਂਜੀ, ਜੋ ਲੇਡੀ ਸੀ ਉਹ ਮੌਕੇ 'ਤੇ ਹੀ ਐਕਸਪਾਇਰ ਹੋ ਗਈ। ਦੇਖਣ 'ਚ ਤਾਂ ਹੈੱਡ ਇੰਜਰੀ ਦਾ ਹੀ ਕੇਸ ਲੱਗ ਰਿਹਾ ਹੈ। ਹਾਂਜੀ, ਜੋ ਬੱਚਾ ਅਤੇ ਜੋ ਆਦਮੀ ਹੈ ਉਹ ਸਾਡੇ ਕੋਲ ਜੇਰੇ ਇਲਾਜ ਹੈ, ਉਹਨਾਂ ਨੂੰ ਅਸੈਸ ਕਰ ਰਹੇ ਹਾਂ ਅਸੀਂ।